हाँ जी, सत श्री अकाल दोस्तों, ਤੁਹਾਡਾ ਸਵਾਗਤ ਹੈ ਜੀ ਸਾਡੇ YouTube ਚੈਨਲ ਹਰੀਕਾ ਜੌਬ ਅਲਰਟ ਤੇ। ਦੋਸਤੋ, ਜੇਕਰ ਤੁਸੀਂ ਚੈਨਲ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਹਰ ਨਵੀਂ ਅਪਡੇਟ ਦੇ ਲਈ। ਦੋਸਤੋ, ਅੱਜ ਦੀ ਜਿਹੜੀ ਅਪਡੇਟ ਲੈ ਕੇ ਆਇਆ ਤੁਹਾਡੇ ਲਈ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਲੈ ਕੇ ਆਇਆ। ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਯਾਨੀ ਕਿ PSSB ਵੱਲੋਂ ਇੱਕ ਸ਼ੁੱਧੀ ਪੱਤਰ ਜਾਰੀ ਕੀਤਾ ਗਿਆ, ਇੱਕ ਕੋਰੀਜੈਂਡਮ ਜਾਰੀ ਕੀਤਾ ਗਿਆ, ਜਿਹਦੇ ਵਿੱਚ ਇਸ਼ਤਿਹਾਰ 6/2023 12/2024 6/2023 ਦੇ ਵਿੱਚ ਭਰਤੀ ਹੈਗੀ ਸੀਗੀ ਸੀਨੀਅਰ ਸਹਾਇਕ ਕਮ ਇੰਸਪੈਕਟਰ ਦੀ, ਜਿਹਨੂੰ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਕਿਹਾ ਜਾਂਦਾ। ਦੂਜੀ ਸੀਗੀ 12/24 ਦੇ ਵਿੱਚ ਡਾਟਾ ਐਂਟਰੀ ਆਪਰੇਟਰ, ਜਿਹਨੂੰ DEO ਜਾਂ ਡਾਟਾ ਐਂਟਰੀ ਆਪਰੇਟਰ ਵੀ ਕਿਹਾ ਜਾਂਦਾ। ਤੇ ਇਹਦੇ ਲਈ ਦੋਸਤੋ ਇਹਨਾਂ ਨੇ ਇੱਕ ਐਗਜ਼ਾਮ ਕੈਲੰਡਰ ਜਾਰੀ ਕੀਤਾ ਸੀਗਾ, ਆਪਾਂ ਟੈਲੀਗ੍ਰਾਮ ਤੇ ਪਾਇਆ ਵੀ ਸੀਗਾ। ਇਹਦੇ ਵਿੱਚ ਜਿਹੜੀ ਪਹਿਲੇ ਸੀਰੀਅਲ ਨੰਬਰ ਫਸਟ ਸੀਰੀਅਲ ਨੰਬਰ ਤੇ ਜਿਹੜੀ ਐਡਵਰਟਾਈਜ਼ਮੈਂਟ ਹੈਗੀ ਹੈ 6/23 ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਸਥਾਨਕ ਸਰਕਾਰਾਂ ਵਿਭਾਗ ਦੇ ਵਿੱਚ ਇਹ ਰੱਖੇ ਜਾਣੇ ਸੀਨੀਅਰ ਸਹਾਇਕ ਕਮ ਇੰਸਪੈਕਟਰ। ਤੇ ਇਹਨਾਂ ਦਾ ਸਕਿੱਲ ਟੈਸਟ ਹੋਣਾ ਸੀ 12/10/2024 ਤੇ 13/10/2024 ਨੂੰ ਹੋਣਾ ਸੀਗਾ, ਜਾਣੀ ਕਿ ਟਾਈਪਿੰਗ ਟੈਸਟ ਹੋਣਾ ਸੀ। ਉਸ ਤੋਂ ਬਾਅਦ ਜੀ ਇੱਕ ਹੋਰ ਇਸ਼ਤਿਹਾਰ ਸੀਗਾ, ਜਿਹੜਾ ਇਸ਼ਤਿਹਾਰ ਸੀਗਾ 12/2024, ਜਿਹੜਾ ਸੀਰੀਅਲ ਨੰਬਰ 13 ਦੇ ਉੱਤੇ ਦਿੱਤਾ ਹੋਇਆ, ਜਿਹਦੇ ਵਿੱਚ ਡਾਟਾ ਐਂਟਰੀ ਆਪਰੇਟਰ ਦੀ ਭਰਤੀ ਸੀ, ਇਹ ਰੱਖੇ ਜਾਣੇ ਸੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵਿੱਚ। ਇਹਦੇ ਵਿੱਚ ਮੇਰਾ ਖਿਆਲ ਥੋੜ੍ਹੀਆਂ ਹੀ ਪੋਸਟਾਂ ਸੀਗੀਆਂ ਡਾਟਾ ਐਂਟਰੀ ਆਪਰੇਟਰ ਦੀਆਂ। ਇਹਦਾ ਰਿਟਨ ਟੈਸਟ ਹੋ ਚੁੱਕਿਆ ਸੀ 29/9/2024 ਨੂੰ ਤੇ 13/10/24 ਨੂੰ ਇਹਦਾ ਟਾਈਪਿੰਗ ਟੈਸਟ ਹੋਣਾ ਸੀਗਾ। ਤਾਂ ਫਿਲਹਾਲ ਦੇ ਲਈ ਜੀ ਇਹ ਦੋਨੋਂ ਟਾਈਪਿੰਗ ਟੈਸਟ ਜਿਹੜੇ ਪੋਸਟਪੋਨ ਕਰ ਦਿੱਤੇ ਗਏ ਆ, ਜਿਹੜੇ 12/10/24 ਤੇ 13/10/24 ਨੂੰ ਹੋਣੇ ਸੀਗੇ ਮੁਲਤਵੀ ਕਰ ਦਿੱਤੇ ਗਏ ਆ ਤਕਨੀਕੀ ਕਾਰਨਾਂ ਕਰਕੇ ਅਗਲੇਰੇ ਹੁਕਮਾਂ ਤੱਕ। ਠੀਕ ਹੈ ਜੀ, ਤਾਂ ਕੁਝ ਤਕਨੀਕੀ ਕਾਰਨਾਂ ਕਰਕੇ ਅਗਲੇਰੇ ਹੁਕਮਾਂ ਤੱਕ ਮੁਲਤਵੀ ਕਰ ਦਿੱਤੇ ਗਏ ਆ। ਤਾਂ ਫਿਲਹਾਲ ਦੇ ਲਈ ਆਪਾਂ ਇਹ ਮੰਨ ਲਈਏ ਜੀ, ਜਿਹੜਾ ਐਗਜ਼ਾਮ ਕੈਲੰਡਰ ਇਹ ਆਇਆ ਸੀਗਾ, ਇਹਦੇ ਤੇ ਕੋਈ ਵਿਚਾਰ ਗੋਸ਼ਟੀ ਨਹੀਂ ਕੀਤੀ ਗਈ। ਠੀਕ ਹੈ, ਬਹੁਤ ਹੀ ਜਲਦਬਾਜ਼ੀ ਦੇ ਵਿੱਚ ਐਗਜ਼ਾਮ ਕੈਲੰਡਰ ਬਣਾਇਆ ਗਿਆ, ਕਿਉਂਕਿ ਇੰਨੀ ਫਾਸਟ ਸਪੀਡ ਹੈ ਨਹੀਂ ਕਿ ਦੇਖੋ 29/9 ਨੂੰ ਪੇਪਰ ਲਿਆ, 13/10 ਨੂੰ ਟਾਈਪਿੰਗ ਲੈ ਲਿਆ ਜਾਵੇ, ਕਿਉਂਕਿ ਹਾਲੇ ਜਿਹੜੇ ਪੇਪਰ ਹੋਏ ਉਹਨਾਂ ਦਾ ਰਿਜ਼ਲਟ, ਕਿਸੇ ਦਾ ਰਿਜ਼ਲਟ ਨਹੀਂ ਆਇਆ। ਠੀਕ ਹੈ, ਹਾਲੇ ਸਿਰਫ ਇਹਦਾ ਰਿਜ਼ਲਟ ਆਇਆ ਹੋਇਆ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ। ਇਹ ਵੀ ਪੇਪਰ ਕਾਫੀ ਪਹਿਲਾਂ ਹੋਇਆ ਸੀਗਾ, ਉਹਦਾ ਵੀ ਕਾਫੀ ਟਾਈਮ ਬਾਅਦ ਰਿਜ਼ਲਟ ਆਇਆ। ਕੁਛ ਓਬਜੈਕਸ਼ਨਸ ਰਹੀਆਂ ਇਸ ਰਿਕਰੂਟਮੈਂਟ ਐਗਜ਼ਾਮ ਦੇ ਵਿੱਚ। ਠੀਕ ਹੈ, ਮੇਰਾ ਖਿਆਲ ਹਾਲੇ ਫਿਲਹਾਲ ਵੀ ਉਹ ਚੱਲ ਰਹੀਆਂ ਨੇ, ਜੋ ਵੀ ਓਬਜੈਕਸ਼ਨਸ ਇਹਦੀਆਂ ਰਹੀਆਂ ਨੇ। ਠੀਕ ਹੈ, ਕੈਂਡੀਡੇਟਸ ਦੇ ਕਾਫੀ ਗਿਲੇ ਸ਼ਿਕਵੇ ਹੈਗੇ ਇਸ ਪੇਪਰ ਨੂੰ ਲੈ ਕੇ। ਪੇਪਰ ਲੀਕ ਸੰਬੰਧੀ ਵੀ ਜਿਹੜੀਆਂ ਗੱਲਾਂ ਚੱਲ ਰਹੀਆਂ ਸੀਗੀਆਂ, ਸੋਸ਼ਲ ਮੀਡੀਆ ਤੇ ਵੀ ਚੱਲ ਰਹੀਆਂ ਸੀ, ਟੈਲੀਗ੍ਰਾਮ ਤੇ ਵੀ ਕਾਫੀ ਕੈਂਡੀਡੇਟਸ ਦੇ ਮੈਸੇਜਸ ਸੀਗੇ ਇਸ ਦੇ ਸੰਬੰਧ ਦੇ ਵਿੱਚ। ਠੀਕ ਹੈ, ਉਹ ਜੋ ਕਰਨਾ ਦੇਖੋ ਗਵਰਨਮੈਂਟ ਨੇ ਕਰਨਾ, ਜਾਂ ਕੋਈ ਪੁਲਿਸ ਦੀ ਇੰਟਰਫੇਰੈਂਸ ਹੈਗੀ ਆ ਉਹਨਾਂ ਨੇ ਕਰਨਾ। ਜੋ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ, ਉਹ ਸਭ ਦੇ ਸਾਹਮਣੇ ਆ ਹੀ ਜਾਣਾ। ਤੇ ਬਾਕੀ ਜਿਹੜੀ ਗੱਲ ਰਹੀ ਆ ਸਕਿੱਲ ਟੈਸਟ ਦੀ, ਤਾਂ ਸਕਿੱਲ ਟੈਸਟ ਦਾ ਹੁਣ ਆਪਾਂ ਇਹ ਮੰਨ ਕੇ ਚੱਲ ਲਈਏ ਕਿ 2 ਰਿਕਰੂਟਮੈਂਟਸ ਤਾਂ ਆਪਾਂ ਇਹ ਦੇਖ ਲਈਆਂ ਕਿ ਇਹਨਾਂ ਦੇ ਸਕਿੱਲ ਟੈਸਟ ਹਾਲੇ ਨਹੀਂ ਹੋਣੇ। ਤਾਂ ਬਾਕੀ ਵੀ ਆਪਾਂ ਇਹ ਮੰਨ ਕੇ ਚੱਲੀਏ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਇੱਕ ਇਹ ਪੇਪਰ ਸੀਗਾ ਕਲਰਕ ਕਮ ਡਾਟਾ ਐਂਟਰੀ ਆਪਰੇਟਰ, ਠੀਕ ਹੈ, ਇਹ ਵੀ ਪੇਪਰ ਹੋ ਚੁੱਕਿਆ 14/9/24 ਨੂੰ। 24/9/24 ਨੂੰ ਇਹਦਾ ਰੱਖਿਆ ਗਿਆ ਸੀ, ਇਹ ਵੀ ਪੋਸਟਪੋਨ ਹੋ ਗਿਆ ਸੀਗਾ। ਠੀਕ ਹੈ, ਇਹ 3 ਆਪਾਂ ਦੇਖ ਚੁੱਕੇ ਹਾਂ। ਤਾਂ ਫਿਲਹਾਲ ਦੇ ਲਈ ਟਾਈਪਿੰਗ ਲਈ ਕੈਂਡੀਡੇਟਸ ਕੋਲ ਵਾਧੂ ਟਾਈਮ ਹੈਗਾ। ਠੀਕ ਹੈ, ਟਾਈਪਿੰਗ ਵਾਲੇ ਕੈਂਡੀਡੇਟ ਆਪਣਾ ਇਹ ਨਾ ਸੋਚਣ ਵੀ 10 ਦਿਨਾਂ ਦੇ ਵਿੱਚ ਅਸੀਂ ਤਿਆਰ ਕਰਨਾ। ਟਾਈਪਿੰਗ ਵਾਲੇ ਖਿੱਚ ਲੈਣ ਕੰਮ ਆਪਣਾ, ਜੇ ਉਹਨਾਂ ਨੂੰ ਲੱਗਦਾ ਵੀ ਯਾਰ ਪੇਪਰ ਸਾਡੇ ਚੰਗੇ ਹੋਏ ਆ ਤਾਂ ਟਾਈਪਿੰਗ 'ਤੇ ਜ਼ੋਰ ਦਿਓ। ਠੀਕ ਹੈ, ਟਾਈਪਿੰਗ ਹੋ ਗਈ ਕਲੀਅਰ, ਪੇਪਰ ਚੰਗੇ ਨੰਬਰ ਆ, ਜੋਬ ਤੁਹਾਨੂੰ ਮਿਲ ਗਈ। ਠੀਕ ਹੈ, ਫਿਰ ਕੋਈ ਨਹੀਂ ਰੋਕ ਸਕਦਾ। ਫਿਰ ਇਹ ਆ ਵੀ ਤੁਹਾਡੇ ਡਾਕੂਮੈਂਟ ਸਹੀ ਹੋਣੇ ਚਾਹੀਦੇ ਆ। ਤੇ ਬਾਕੀ ਇਹ ਜਾਣਕਾਰੀ ਸੀਗੀ PSSB ਵੱਲੋਂ ਤੁਹਾਡੇ ਨਾਲ ਸਾਂਝੀ ਕੀਤੀ ਆ। ਕੋਈ ਹੋਰ ਫਰਦਰ ਜਾਣਕਾਰੀ ਆਉਂਦੀ ਹੈ ਇਸ ਸੰਬੰਧੀ, ਉਹ ਵੀ ਤੁਹਾਡੇ ਤੱਕ ਵੀਡੀਓ ਆਪਾਂ ਜ਼ਰੂਰ ਲੈ ਕੇ ਆਵਾਂਗੇ। ਬਾਕੀ ਅਪਡੇਟਸ ਨਾਲ ਬਣੇ ਰਹੋ, ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।